Se non so, da solo chi io voglio tornare. Oggi, persone hospital di progetto, vaste generale, così, agreement, kita, collaboration da. ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਵੀ ਅੱਜ ਤੁਸੀਂ ਅਰਦਾਸ ਕਰਦੇ ਹੋ ਤੇ ਅਸੀਂ ਸਾਡਾ ਕੰਮ ਕੁਰਸ ਵੀ ਚੱਲ ਰਿਹਾ ਤੇ ਅਸੀਂ ਇਸ ਕੰਮ ਅੱਗੇ ਵਧਾਈਏ ਤੇ ਮੈਂ ਠੀਕ ਇਹ ਸਮਝਿਆ ਵੀ ਜੇ ਸਾਡਾ ਫਰਜ਼ ਬਣਦਾ ਵੀ ਅਸੀਂ ਅਰਦਾਸ ਹੋ ਕੇ ਸ਼ਾਮਿਲ ਹੋਈਏ ਮੈਂ 11 ਵਜੇ ਨਾਲ ਗੁਰਦੁਆਰਾ ਬਾਲਾ ਸਾਹਿਬ ਪਹੁੰਚ ਗਿਆ ਸੀ ਤੇ ਜਿਹੜੇ ਡਾਕਟਰ ਸੰਜੀਵ ਬਗਈ ਹੈਗੇ ਉਹਨਾਂ ਨੇ ਮੈਨੂੰ ਕਿਹਾ ਕਹਿੰਦਾ ਜੀ ਇੱਥੇ ਮੇਰੇ ਕੋਲ 10 ਵਜੇ ਨਾਲ ਕੁਲਦੀਪ ਸਿੰਘ ਭੋਗਲ ਆਇਆ ਹੈ ਅਤੇ ਉਸਨੇ ਮੈਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਹੈਗੀ ਅਤੇ ਮੈਂ ਕਿਹਾ ਚਲੋ ਅਸੀਂ ਇਸ ਤੋਂ ਬਾਅਦ ਇਹ ਗੱਲ ਕਰ ਲਵਾਂਗੇ ਅਸੀਂ ਕਹਿੰਦਾ ਅਸੀਂ ਅਰਦਾਸ ਕਰ ਲਓ ਮੈਂ ਕਿਹਾ ਨਹੀਂ ਮੈਂ ਪਹਿਲੇ ਗੁਰਦੁਆਰੇ ਮੱਥਾ ਟੇਕਾਂ ਪਰ ਉੱਥੇ ਮੈਂ ਕੁਝ 40-50 ਦਾ ਅਨਸਰ ਦੇਖਿਆ ਅਨਸਰ ਠੀਕ ਨਹੀਂ ਸੀ ਅਤੇ ਉਹ ਬੜੀ ਗੰਦੀ ਭਾਸ਼ਾ ਦੇ ਵਿੱਚ ਗਾਲਾਂ ਕੱਢੀਆਂ ਉਹਨਾਂ ਨੇ ਸ਼ੁਰੂ ਕਰਤੀਆਂ ਵੱਡੇ ਸਰਨਾ ਸਾਹਿਬ ਬਾਰੇ ਵੀ ਬੜੇ ਗੰਦੇ ਨਾਰੇ ਲਾਉਣੇ ਸ਼ੁਰੂ ਕਰਤੇ ਮੁਰਦਾਬਾਦ ਸ਼ੁਰੂ ਕਰਤੇ ਮੈਂ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਦਿੱਤਾ ਮੈਂ ਕਿਹਾ ਵੀ ਮੈਂ ਗੁਰਦੁਆਰੇ ਮੱਥਾ ਟੇਕ ਕੇ ਆ ਜਾਣਾ ਅਤੇ ਮੈਨੂੰ ਇਹਨਾਂ ਨਾਲ ਗੱਲ ਕਰਨੀ ਨਹੀਂ ਚਾਹੀਦੀ ਜਦ ਮੈਂ ਮੱਥਾ ਟੇਕ ਕੇ ਵਾਪਸ ਆਇਆ ਤਾਂ ਇਹਨਾਂ ਨੇ ਨਾਰੇਬਾਜ਼ੀ ਫਿਰ ਸ਼ੁਰੂ ਕਰ ਦਿੱਤੀ ਤਾਂ ਇਹਨਾਂ ਨੇ ਮੈਂ ਧਿਆਨ ਨਾ ਕੀਤਾ ਪਹਿਲਾ ਪੱਥਰ ਮੈਨੂੰ ਇਸ ਸਾਈਡ ਤੇ ਲੱਗਾ ਮੈਨੂੰ ਪੱਗ ਕਰਕੇ ਮੇਰਾ ਬਚਾਅ ਹੋ ਗਿਆ ਤਾਂ ਸੇਵਾਦਾਰਾਂ ਨੇ ਮੈਨੂੰ ਕਾਟਨ ਕਰਕੇ ਨਾ ਮੈਨੂੰ ਸੇਫ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਸੇਵਾਦਾਰਾਂ ਦਾ ਕਾਟਨ ਜਿਹੜਾ ਨਾ ਤੋੜ ਕੇ ਮੈਨੂੰ ਪਿੱਛੋਂ ਅਸੋਲਟ ਕਰਨਾ ਸ਼ੁਰੂ ਕਰਤਾ ਅਸੋਲਟ ਕਰਦੇ ਕਰਦੇ ਉਹਨਾਂ ਨੇ ਮੇਰੀ ਪਗੜੀ ਵੀ ਉਤਾਰੀ ਹੈ ਮੇਰੇ ਕੇਸ ਵੀ ਖਿੱਚੇ ਮੇਰੀ ਪਗੜੀ ਵੀ ਉਤਾਰੀ ਹੈ ਪਰ ਇੰਨੀ ਦੇਰ ਜਿਹੜਾ ਮੇਰਾ ਡਰਾਈਵਰ ਸੀ ਇਹ ਸਮਝ ਲਓ ਵੀ ਅਕਾਲ ਪੁਰਖ ਵੱਲੋਂ ਹੀ ਭੇਜਿਆ ਸੀਗਾ ਮੈਂ ਆਪਦਾ ਸਾਰੀ ਉਮਰ ਰਿਣੀ ਰਵਾਂਗਾ ਉਸ ਡਰਾਈਵਰ ਦਾ ਉਸਨੇ ਮੈਨੂੰ ਧੱਕਾ ਮਾਰ ਕੇ ਮੇਰੀ ਗੱਡੀ 'ਚ ਦਰਵਾਜ਼ਾ ਬੰਦ ਕੀਤਾ ਅਤੇ ਆਪ ਗੱਡੀ ਸਟਾਰਟ ਕੀਤੀ ਅਤੇ ਇੰਨੀ ਦੇਰ ਇਹਨਾਂ ਨੇ ਰਾਡਾਂ ਮਾਰ ਕੇ ਗੱਡੀ ਮੇਰੀ ਅੱਗੋਂ ਸਾਰੀ ਤੋੜ ਦਿੱਤੀ ਪਰ ਉਹ ਜਿਹੜੀ ਗੱਡੀ ਜਿਹੜੀ ਹੈ ਫਿਰ ਉਸਨੇ ਸੇਫ ਬਾਹਰ ਲਿਆਂਦੀ ਪਿੱਛੋਂ ਮੈਨੂੰ ਪਤਾ ਲੱਗਾ ਵੀ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਸੋਡੇ ਦੀਆਂ ਬੋਤਲਾਂ ਵੀ ਮਾਰੀਆਂ ਸ਼ਰਾਬ ਦੀਆਂ ਬੀਅਰ ਦੀਆਂ ਬੋਤਲਾਂ ਵੀ ਮਾਰੀਆਂ ਪਿਸਤੌਲ ਤਾਂ ਗੋਲੀਆਂ ਵੀ ਚਲਾਈਆਂ ਕਿਉਂਕਿ ਮੈਨੂੰ ਪਿੱਛੋਂ ਆਵਾਜ਼ਾਂ ਆ ਰਹੀਆਂ ਸਨ ਇਸ ਨੂੰ ਜਿੰਦਾ ਨਾ ਜਾਣ ਦਿਓ ਇਹਨੂੰ ਵਾਪਸ ਨਾ ਜਾਣ ਦਿਓ ਇਹ ਮੈਨੂੰ ਆਵਾਜ਼ਾਂ ਆ ਰਹੀਆਂ ਸਨ ਪਰ ਮੈਂ ਪਿੱਛੇ ਮੁੜ ਕੇ ਦੇਖ ਨਹੀਂ ਸਕਦਾ ਅਤੇ ਨਾ ਮੇਰੇ ਕੋਲ ਟਾਈਮ ਸੀ ਉਸ ਵਕਤ ਕੁਝ ਮੈਂ ਬੰਦੇ ਜਿਹੜੇ ਨੇ ਇੰਨੀ ਦੇਰ ਭੀੜ ਵਿੱਚੋਂ ਕਿਸੇ ਨੇ ਮੈਨੂੰ ਮੇਰੀ ਛਾਤੀ 'ਤੇ ਵੀ ਅਸੋਲਟ ਕੀਤਾ ਅਤੇ ਜਿਸ ਕਰਕੇ ਮੈਨੂੰ ਥੋੜ੍ਹੀ ਜਿਹੀ ਤਕਲੀਫ ਹੀ ਉਸ ਵਕਤ ਹੋਈ ਅਤੇ ਉਹਨਾਂ ਵਿੱਚ ਹੀ ਇਹਦਾ ਮਰਵਾਏ ਦਾ ਭਰਾ ਵੀ ਸ਼ਾਮਿਲ ਸੀ ਤਰਵਿੰਦਰ ਸਿੰਘ ਮਰਵਾ MLA ਦਾ ਔਰ ਇਹਦਾ ਭਤੀਜਾ ਵੀ ਸ਼ਾਮਿਲ ਸੀ ਕੁਲਦੀਪ ਸਿੰਘ ਭੋਗਲ ਵੀ ਇੱਕ ਭੈਣ ਪਿਓ ਪੁੱਤਰ ਪਹਾੜਗੰਜ ਦੇ ਬਿੰਦਰਾ ਜਗਜੀਤ ਸਿੰਘ ਬਿੰਦਰਾ ਅਤੇ ਉਹਦਾ ਪੁੱਤਰ ਇਹ ਸਾਰੀ ਇਹ ਜਿਹੜੀ ਮੈਂ ਲਫਜ਼ ਪੈੜਾ ਹੀ ਹੈਗਾ ਇੱਕ ਮਾੜੀ ਘਟਨਾ ਸੀ ਔਰ ਜਿਸ ਵਕਤ ਮੈਂ ਇਹ ਦੇਖ ਰਿਹਾ ਸੀ ਅਤੇ ਮੈਨੂੰ ਇਸ ਤਰ੍ਹਾਂ ਸਾਹਮਣੇ ਮਹਿਸੂਸ ਹੋ ਰਿਹਾ ਸੀ ਵੀ ਇਹ ਨਨਕਾਣਾ ਸਾਹਿਬ ਦਾ ਸਾਕਾ ਜਿਹੜਾ ਇਹ ਦੁਹਰਾਇਆ ਜਾ ਰਿਹਾ ਹੈ ਮੰਤ ਨਾਰਾਇਣ ਦੀ ਰੂਹ ਜਿਹੜੀ ਹੈ ਇਹਨਾਂ ਮਾੜੇ ਬੰਦਿਆਂ ਦੇ ਵਿੱਚ ਆ ਕੇ ਅੱਜ ਇਸ ਮਹਾਨ ਅਸਥਾਨ 'ਤੇ ਜਿੱਥੇ ਮਾਤਾ ਸਾਹਿਬ ਦੇ ਅੰਗੀਠੇ ਨੇ ਦੋ ਮਾਤਾਵਾਂ ਦੇ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਔਰ ਗੁਰਦੁਆਰੇ ਦੇ ਵਿੱਚ ਜਿੱਥੇ ਕਿ ਗੁਰੂ ਦੀ ਹਰ ਉੱਪਰ ਬਖਸ਼ਿਸ਼ ਹੁੰਦੀ ਹੈ ਔਰ ਇਸ ਤੋਂ ਸੇਫ ਜਗ੍ਹਾ ਮੰਨੀ ਨਹੀਂ ਜਾਂਦੀ ਔਰ ਅੱਜ ਇਸ ਤਰ੍ਹਾਂ ਸੀ ਵੀ ਸਭ ਤੋਂ ਅਨਸੇਫ ਜਗ੍ਹਾ ਜਿਹੜੀ ਹੈ ਗੁਰਦੁਆਰਾ ਸਾਹਿਬ ਦੀ ਹੈਗੀ ਇਹ ਜਿਹੜੀ ਗੁੰਡਾਗਰਦੀ ਉਹਨਾਂ ਨੇ ਕੀਤੀ ਇਹਨਾਂ ਨੇ ਇਤਿਹਾਸ ਨੂੰ ਵੀ ਕਲੰਕਿਤ ਕੀਤਾ ਸਿੱਖ ਧਰਮ ਨੂੰ ਵੀ ਕਲੰਕਿਤ ਕੀਤਾ ਆਪਣੇ ਆਪ 'ਤੇ ਉਹ ਹੈ ਹੀ ਕਲੰਕਿਤ ਮੈਂ ਸਮਝਦਾ ਵੀ ਇਹ ਉਹਨਾਂ ਦੀ ਫਰਸਟ੍ਰੇਸ਼ਨ ਦੀ ਚਰਮ ਸੀਮਾ ਹੈਗੀ ਕਿਉਂਕਿ ਮੈਂ ਸਮਝਦਾ ਵੀ ਫਰਸਟ੍ਰੇਸ਼ਨ ਹੋਣੀ ਲਾਜ਼ਮੀ ਹੈ ਕਿਉਂਕਿ ਇਹਨਾਂ ਨੇ ਲੋਕਾਂ ਨੂੰ ਇਸ਼ਤਿਹਾਰਾਂ ਰਾਹੀਂ ਦਿੱਲੀ ਦੀਆਂ ਸੜਕਾਂ 'ਤੇ ਇਸ਼ਤਿਹਾਰ ਲਾਏ ਨੇ ਵੀ ਅਸੀਂ 48 ਘੰਟੇ ਦੇ ਵਿੱਚ ਅਸੀਂ ਸਾਰੇ ਦਸਤਾਵੇਜ਼ ਜ਼ਮੀਨ ਵੇਚਣ ਦੇ ਅਸੀਂ ਪੇਸ਼ ਕਰਾਂਗੇ 48 ਘੰਟੇ ਤਾਂ ਮੈਂ ਕਿਹਾ ਪੂਰੇ ਹੋ ਗਏ ਹੋਣੇ ਆ
48 ਛੋੜ ਕੇ ਜੀ ਤੇ ਹੁਣ 60 ਘੰਟੇ ਹੋ ਗਏ ਜੀ ਉਸ ਤੋਂ ਬਾਅਦ ਡਾਟਾ ਤੇ ਉਹਨੇ ਕੋਈ ਡਿਕਲੇਅਰ ਕੋਈ ਨਹੀਂ ਕੋਈ ਕੁਝ ਨਹੀਂ ਆਇਆ ਜੀ ਕੁਝ ਨਹੀਂ ਆਇਆ ਕੁਝ ਵੀ ਨਹੀਂ ਆਇਆ ਮੈਂ ਤੇ ਅੱਗੇ ਵੀ ਇਹ ਗੱਲ ਕਹੀਏ ਮੈਂ ਕਹਿੰਦਾ ਜੀ ਸਾਡੀ ਤੇ ਸਭ ਤੋਂ ਵੱਡੀ ਅਦਾਲਤ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਹੈ ਤੁਸੀਂ ਉੱਥੇ ਹੀ ਕੋਈ ਕਾਗਜ਼ ਲਿਆ ਦਿਓ ਉੱਥੇ ਹੀ ਪੰਜ ਸਿੰਘ ਬੈਠ ਜਾਣਗੇ ਤੁਹਾਡੇ ਮਤਲਬ ਦੇ ਬੈਠ ਜਾਣਗੇ ਤੁਹਾਡੇ ਜਥੇਦਾਰ ਬੈਠ ਜਾਣਗੇ ਅਸੀਂ ਹਰ ਸਜ਼ਾ ਦੇ ਭਾਗੀ ਹੋਵਾਂਗੇ ਜੇ ਕੋਈ ਦਸਤਾਵੇਜ਼ ਕਾਬੂ ਕਰ ਦੇਣ ਦਾ ਇਹ ਦਸਤਾਵੇਜ਼ ਦੱਸ ਦੇਣ ਦਾ ਅੱਜ ਹੁਣ ਕੂੜ ਪ੍ਰਚਾਰ ਕਰ ਰਹੇ ਨੇ ਗਿਆਨੀ ਹਰਨਾਮ ਸਿੰਘ ਹੈੱਡ ਗ੍ਰੰਥੀ ਬੰਗਲਾ ਸਾਹਿਬ ਉੱਥੇ ਆਏ ਨੇ ਅਰਦਾਸ ਕਰਨ ਜੀ ਇਹ ਅਰਦਾਸ ਨੂੰ ਕਹਿ ਰਹੇ ਨੇ ਜੀ ਹਵਨ ਕਰਨ ਆ ਰਹੇ ਨੇ ਤੁਸੀਂ ਇਹ ਅੰਦਾਜ਼ਾ ਲਗਾਓ ਵੀ ਕੋਈ ਸਿੱਖ ਜੀ ਹੋਸ਼ ਸਿੱਖ ਗੁਰਦੁਆਰੇ ਦੇ ਵਿੱਚ ਹਵਨ ਕਰਾ ਸਕਦਾ ਹੈ ਫਿਰ ਉਹ ਵੀ ਸਾਡੇ ਜਿਹਾ ਸਿੱਖ ਹਵਨ ਕਰਾਏਗਾ ਤੁਸੀਂ ਐਡੇ ਬਹਾਦਰ ਸਾਹਿਬ ਕਰਾਉਂਦੇ ਆ ਫੜ ਲੈਂਦੇ ਨਾ ਪੰਜ ਮਿੰਟ ਇੰਤਜ਼ਾਰ ਕਰ ਲੈਂਦੇ ਜੇ ਅਸੀਂ ਹਵਨ ਕਰਾਉਣਾ ਹੈ ਤੇ ਪੰਜ ਮਿੰਟ ਦੀ ਕਹਾਣੀ ਹੋਰ ਸੀ ਮੈਂ ਪਹੁੰਚ ਗਿਆ ਸੀ ਹਵਨ ਵਕਤ ਸਾਡੀਆਂ ਫੋਟੋਆਂ ਖਿੱਚ ਲੈਂਦੇ ਸਾਰੀਆਂ ਸੰਗਤਾਂ ਨੂੰ ਦੱਸ ਦਿੰਦੇ ਜੀ ਇਹ ਹਵਨ ਹੈ ਜਾਂ ਉੱਥੇ ਕੋਈ ਐਸੀ ਹਵਨ ਕੁੰਡ ਬਣਿਆ ਹੁੰਦਾ ਉਹਦੀ ਫੋਟੋ ਦੱਸ ਦਿੰਦੇ ਜਾਂ ਕੋਈ ਸਮੱਗਰੀ ਹਵਨ ਦੀ ਦੱਸ ਦਿੰਦੇ ਜਾਂ ਕੋਈ ਬਾਹਮਣੀ ਟੁੱਟਾ ਭੱਜਾ ਲਿਆ ਕੇ ਦੱਸ ਦਿੰਦੇ ਕੁਛ ਤਾਂ ਹੋਸ਼ ਕਰੋ ਅੱਛਾ ਬੀ ਐਲ ਕਪੂਰ ਹੋਸਪਿਟਲ ਜੋ ਤੁਹਾਡਾ ਐਗਰੀਮੈਂਟ ਹੈ ਉਹਦੇ ਬਾਰੇ ਕੁਛ ਦੱਸੋਗੇ ਜਿਸ ਬਾਰੇ ਇੰਨਾ ਪ੍ਰਚਾਰ ਕਰ ਰਹੇ ਹੋ ਤੁਸੀਂ ਵੇਚ ਦਾ ਦੇਖੋ ਇੰਜ ਹੈਗਾ ਦਰਅਸਲ ਇਤਨੇ ਇਹ ਇਹ ਖਾਲੀ ਅਨਪੜ੍ਹ ਨਹੀਂ ਹੈਗੇ ਇਹ ਅੱਬਲ ਦਰਜੇ ਦੇ ਜੱਜ ਲੈ ਗਏ ਅੱਬਲ ਦਰਜੇ ਦੇ ਸਿਰੇ ਦੇ ਜ਼ਹਿਲ ਵੀ ਨਹੀਂ ਹੈਗੇ ਔਰ ਅੱਬਲ ਦਰਜੇ ਦੇ ਬੇਈਮਾਨ ਹੈਗੇ ਦਰ ਹਕੀਕਤ ਇਹ ਕਲਪਦੇ ਪਏ ਇਸ ਗੱਲ ਤੋਂ ਬਈ ਇਹ ਇਤਨਾ ਵੱਡਾ ਕਾਰਜ ਹੋ ਰਿਹਾ ਤੇ ਅਸੀਂ ਬਾਹਰ ਬੈਠੇ ਹੋਏ ਹਾਂ ਇਹ ਚੀਜ਼ ਇਹਨਾਂ ਨੂੰ ਟ੍ਰਬਲ ਕਰ ਰਹੀ ਹੈ ਔਰ ਪਿੰਚ ਕਰ ਰਹੀ ਹੈ ਇਹ ਇੱਕ ਸਾਡਾ ਇੱਕ ਐਗਰੀਮੈਂਟ ਹੈਗਾ ਐਗਰੀਮੈਂਟ ਹੈਗਾ ਵੀ ਦੇ ਵਿਲ ਰਨ ਦਾ ਹਾਸਪਿਟਲ ਵੀ ਹੈ ਬਿਲਟ ਦਾ ਹਾਸਪਿਟਲ ਸਾਡੇ ਗੁਰਦੁਆਰਾ ਕਮੇਟੀ ਦੇ ਵਿੱਚ ਇਹ ਕੋਈ ਕਾਨੂੰਨ ਤਾਂ ਨਹੀਂ ਬਣਿਆ ਪਰ ਕਨਵੈਨਸ਼ਨ ਬਣੀ ਹੋਈ ਹੈ ਇੱਥੇ ਜਗ੍ਹਾ ਲੈ ਲਿੱਤੀ ਜਾਂਦੀ ਵੇਚੀ ਨਹੀਂ ਜਾਂਦੀ ਕੋਈ ਸੇਲ ਨਹੀਂ ਕਰਦਾ ਜਗ੍ਹਾ ਦੀ ਨਾਇਦਰ ਵੀ ਕੈਨ ਮੋਰਗੇਜ ਇਟ ਨਾਰ ਵੀ ਕੈਨ ਸੈਲ ਇਟ ਨਾ ਤਾਂ ਇਹਦੀ ਮੋਰਗੇਜ ਦੀ ਪਰਮਿਸ਼ਨ ਦਿੱਤੀ ਹੋਈ ਹੈ ਮੈਂ ਤੁਹਾਡੇ ਕੋਲ ਇਹ ਗੱਲ ਪੁੱਛਦਾ 30 ਦਸੰਬਰ ਨੂੰ ਤੇ ਸਾਨੂੰ ਲੀਜ਼ ਡੀਡ ਦੀ ਕਾਪੀ ਮਿਲਦੀ ਪਈ ਹੈ ਤੇ 6 ਮਹੀਨੇ ਪਹਿਲੇ ਅਸੀਂ ਵੇਚ ਦਿੱਤੀ ਹੈ ਜਗ੍ਹਾ ਕਿਹੜਾ ਭੜੂਆ ਹੈਗਾ ਬੰਦਾ ਜਿਹੜਾ ਰਜਿਸਟਰੀ ਤੋਂ ਬਿਨਾਂ ਸਾਨੂੰ 400 ਕਰੋੜ ਰੁਪਇਆ ਦੇ ਦੇਗਾ ਵੀ 400 ਕਰੋੜ ਰੁਪਇਆ ਕਿੱਥੇ ਗਿਆ ਕਿਸਨੇ ਦਿੱਤਾ ਕਿੱਥੇ ਲਿੱਤਾ ਕੀ ਸਬੂਤ ਹੈ ਕੋਈ ਦਸਤਾਵੇਜ਼ ਹੈਂਜੀ ਇਹ ਮਤਲਬ ਕੋਈ ਕਹਾਣੀ ਕੋਈ ਨਹੀਂ ਇਹਨਾਂ ਦੇ ਕੋਲ ਇਹਨਾਂ ਦਾ ਸਿਰਫ ਇਹ ਹੈਗਾ ਇਹ ਹਸਦ ਦੀ ਅੱਗ ਵਿੱਚ ਸੜਦੇ ਪੈਣ ਕਿਉਂਕਿ ਸ਼੍ਰੋਮਣੀ ਕਮੇਟੀ ਕੁਝ ਵੀ ਨਹੀਂ ਕਰ ਸਕੀ ਸ਼੍ਰੋਮਣੀ ਕਮੇਟੀ ਦਾ ਵੀਅਨ ਨਹੀਂ ਸੀ ਇਹ ਜਿਹਾ ਹਸਪਤਾਲ ਬਣਾਉਣ ਦਾ ਇਹ ਵੀਅਨ ਸਰਦਾਰ ਪਰਮਜੀਤ ਸਿੰਘ ਸਰਨਾ ਦਾ ਸੀ ਬਈ ਇਟ ਸ਼ੁੱਡ ਬੀ ਏ ਵਰਲਡ ਕਲਾਸ ਹਾਸਪਿਟਲ ਤੁਸੀਂ ਇਹ ਦੱਸੋ ਬਈ ਹਾਲੇ ਤੱਕ ਇਹਨਾਂ ਨੇ ਕਰੋੜਾਂ ਰੁਪਇਆਂ ਦਾ ਦਿੱਲੀ ਕਮੇਟੀ ਦਾ ਨੁਕਸਾਨ ਕਰਤਾ ਔਰ ਉਹਨਾਂ ਸਿੱਖਾਂ ਦਾ ਹੱਕ ਤੋਂ ਮਹਿਰੂਮ ਰੱਖਿਆ ਜਿਨ੍ਹਾਂ ਗਰੀਬ ਸਿੱਖਾਂ ਦੇ ਅੱਜ ਵਰਲਡ ਕਲਾਸ ਇੱਥੇ ਇਲਾਜ ਹੋਣਾ ਸਨ ਮੁਫਤ ਰੱਬ ਜਾਣੇ ਕਿੰਨਿਆਂ ਦੀਆਂ ਜਾਨਾਂ ਚਲੀਆਂ ਗਈਆਂ ਕਿੰਨੇ ਬੇਇਲਾਜੇ ਮਰ ਗਏ ਸਾਡੇ ਪ੍ਰੋਗਰਾਮ ਦੇ ਵਿੱਚ ਇਹ ਹੈ ਵੀ ਸਾਡੀ ਕੌਮ ਦਾ ਇੱਕ ਵੀ ਬੰਦਾ ਇਹ ਨਾ ਮਹਿਸੂਸ ਕਰੇ ਵੀ ਉਹਦੇ ਸਿਰ ਤੇ ਕੋਈ ਹੈ ਨਹੀਂ ਔਰ ਉਹ ਅੱਜ ਇਲਾਜ ਨਹੀਂ ਕਰਾ ਸਕਦਾ ਅੱਜ ਇਸੇ ਕੜੀ ਦੇ ਵਿੱਚ ਸਾਰੀ ਸਿੱਖ ਕਮਿਊਨਿਟੀ ਦੀ ਅਸੀਂ ਇੰਸ਼ੋਰੈਂਸ ਕਰ ਰਹੇ ਹਾਂ ਵੀ ਕੋਈ ਵੀ ਗਰੀਬ ਸਿੱਖ ਅਸਹਾਏ ਨਾ ਹੋਵੇ 80,000 ਤੋਂ ਲੈ ਕੇ 90,000 ਰੁਪਏ ਤੱਕ ਦੀ ਰਕਮ ਜਿਹੜੀ ਅੱਜ ਜਿਹੜੀ ਇੰਸ਼ੋਰੈਂਸ ਕੰਪਨੀ ਨਾਲ ਤੈਅ ਹੋ ਰਹੀ ਹੈ ਵੀ ਅਸੀਂ ਇਤਨੀ ਕੁ ਰਕਮ ਕੈਸ਼ਲੈਸ ਇੰਸ਼ੋਰੈਂਸ ਇੱਕ ਪਰਿਵਾਰ ਦੀ 4 ਬੰਦਿਆਂ ਦਾ ਪਰਿਵਾਰ ਦੀ ਅਸੀਂ ਇਹ ਕਰਾਂਗੇ ਬਾਕੀ ਹੈਗਾ ਵੀ ਸਾਨੂੰ ਕੁਝ ਪ੍ਰੀਮੀਅਮ ਹੋਰ ਦੇਣਾ ਪਏਗਾ ਜੇ ਕਿਸੇ ਦਾ ਬੱਚਾ ਵੱਧ ਹੈਗਾ ਪਰ ਉਹ ਵੀ ਅਸੀਂ ਪੇ ਕਰਾਂਗੇ ਇਹ ਸਾਰੀਆਂ ਚੀਜ਼ਾਂ ਤਾਂ ਹੀ ਹੈਗੀਆਂ ਪਾਸੀਬਲ ਜੇ ਅਸੀਂ ਆਪਣਾ ਹਸਪਤਾਲ ਚਲਾਈਏ ਕਿਉਂਕਿ ਹਸਪਤਾਲ ਤੋਂ ਇੱਕ ਆਮਦਨ ਵੀ ਹੋਏਗੀ ਔਰ ਹਸਪਤਾਲ ਦੇ ਵਿੱਚ ਇਲਾਜ ਕਰਨ ਦਾ ਇੱਕ ਵਸੀਲਾ ਵੀ ਬਣੇਗਾ ਪਰ ਇਹ ਲੋਕ ਨਾ ਤਾਂ ਵਸੀਲੇ ਨੂੰ ਇਸਤੇਮਾਲ ਕਰਨਾ ਜਾਣਦੇ ਨਾ ਇਹਨਾਂ ਦੇ ਦਿਲ 'ਚ ਕੋਈ ਦਰਦ ਹੈਗਾ ਵੀ ਸਾਡੀ ਕੌਮ ਨੂੰ ਕੋਈ ਚੰਗੀ ਚੀਜ਼ ਮਿਲੇ ਅਸੀਂ ਉੱਥੇ ਲੋਕਾਂ ਦਾ ਇਲਾਜ ਕਰਾ ਸਕੀਏ ਕੁਝ ਦੇਣ ਦੇ ਸਕੀਏ ਅੱਜ ਕਿਉਂ ਅਸੀਂ ਪਿੱਛੇ ਚਲੇ ਗਏ
ਕਿਉਂਕਿ ਅਸੀਂ ਕੋਈ ਸੇਵਾ ਭਾਵ ਦੇ ਕੰਮ ਮੈਂ ਦੱਸਿਆ ਸ਼੍ਰੋਮਣੀ ਕਮੇਟੀ ਕਿਹੜੀ ਕਰਦੀ ਪਈ ਹੈ। ਅੱਜ ਈਸਾਈ ਕਿਉਂ ਅੱਗੇ ਚਲਾ ਗਿਆ, ਇੱਕ ਵੀ ਈਸਾਈ ਬੇਇਲਾਜਾ ਨਹੀਂ ਮਰਦਾ, ਇੱਕ ਵੀ ਈਸਾਈ ਭੁੱਖਾ ਨਹੀਂ ਮਰਦਾ। ਪਰ ਇਹ ਸੋਚ ਮੈਂ ਦੱਸਣ ਸ਼੍ਰੋਮਣੀ ਕਮੇਟੀ ਨੇ ਕੀ ਕੀਤਾ, ਇਹ ਸੋਚ ਦਿੱਲੀ ਕਮੇਟੀ ਦੀ ਹੈ। ਜੇ ਇੰਜੀਨੀਅਰਿੰਗ ਕਾਲਜ ਚਲਾਉਣਾ 70% ਮਿਨੋਰਟੀ ਸਟੇਟਸ ਲੈ ਕੇ 70% ਸੀਟਾਂ ਰਿਜ਼ਰਵ ਕਰਾਉਣੀਆਂ। 350-350 ਬੱਚਾ ਅੱਜ ਸਾਡਾ ਇੰਜੀਨੀਅਰ ਬਣ ਕੇ ਜਾ ਰਿਹਾ, ਆਪਣੇ ਪੈਰਾਂ ਤੇ ਖੜੇ ਹੋ ਰਿਹਾ। ਸਾਡੇ ਮੈਨੇਜਮੈਂਟ ਇੰਸਟੀਚਿਊਟ ਚੋਂ ਬੱਚੇ ਅੱਜ ਵਿਦਿਆ ਲੈ ਕੇ ਜਾ ਰਹੇ ਨੇ, ਆਪਣੇ ਪੈਰਾਂ ਤੇ ਖੜੇ ਹੋ ਰਹੇ ਨੇ। ਇਹਨਾਂ ਨੇ ਕੋਈ ਮੈਨੇਜਮੈਂਟ ਇੰਸਟੀਚਿਊਟ ਬਣਾਇਆ, ਇਹਨਾਂ ਨੇ ਕੋਈ ਇੰਜੀਨੀਅਰਿੰਗ ਕਾਲਜ ਬਣਾਇਆ, ਇਹਨਾਂ ਨੇ ਕੋਈ ਐਜੂਕੇਸ਼ਨ ਵੱਲ ਧਿਆਨ ਦਿੱਤਾ। ਅੱਜ ਮੈਂ ਦੱਸ ਸਕਦਾ ਉਹ ਕਿਤਾਬ ਲਿਆਉਣਾ ਜਰਾ, ਇਹਨਾਂ ਦੀ ਪ੍ਰਾਪਤੀਆਂ ਦਾ ਸਾਡੇ ਕੋਲ ਅਵਤਾਰ ਸਿੰਘ ਹਿੱਤ ਦੀਆਂ ਪ੍ਰਾਪਤੀਆਂ ਦਾ ਸਾਡੇ ਰਿਕਾਰਡ ਦੇ ਵਿੱਚ ਕਿਤਾਬ ਮਿਲੀ ਹੈ, 3 ਪੇਜ ਦੀਆਂ ਪ੍ਰਾਪਤੀਆਂ 2.25 ਸਾਲ ਦੇ ਵਿੱਚ। ਇਹ 4.5-4.5 ਸਾਲ ਦੇ ਸਮੇਂ ਦੇ ਵਿੱਚ ਇਹ ਸਾਡੀ ਕਿਤਾਬ ਹੈਗੀ। ਔਰ ਇਹਨਾਂ ਨੂੰ ਇਸ 'ਤੇ ਵੀ ਇਤਰਾਜ਼ ਹੈਗਾ ਵੀ ਅਸੀਂ ਇਹ ਕਿਤਾਬ ਕਿਉਂ ਛਾਪੀਏ, ਦਿਸ ਇਜ਼ ਆਵਰ ਰਿਪੋਰਟ ਕਾਰਡ ਜੀ। ਇਹ ਰਿਪੋਰਟ ਕਾਰਡ ਦੇ ਹੀ ਇਹ ਕਹਿ ਰਹੇ ਜੀ ਇਹ ਤਾਂ ਕਾਂਗਰਸੀ ਸੇਵਾ ਕਰ ਰਹੇ ਜੀ। ਮੈਂ ਕਿਹਾ ਜੀ ਕੋਈ ਗੁਰਤੇਗ ਬਹਾਦਰ ਸਾਹਿਬ ਮੈਮੋਰੀਅਲ ਬਣਾਏ, ਭਾਵੇਂ ਉਹ ਕਾਂਗਰਸੀ ਸਰਕਾਰ ਹੋਵੇ, ਬੀਜੇਪੀ ਦੀ ਸਰਕਾਰ ਨੇ ਤਾਂ ਨਹੀਂ ਨਾ ਬਣਾਇਆ, ਉਹਨਾਂ ਦੀ ਤਾਂ ਸੋਚ ਨਹੀਂ ਨਾ ਆਈ, ਇਹ ਸੋਚ ਕਾਂਗਰਸ ਹੀ ਆਈ। ਵੀ ਸ਼ੁਡ ਬੀ ਥੈਂਕਫੁਲ ਟੂ ਦੈਮ। ਅੱਜ ਅਰਬਾਂ ਰੁਪਿਆਂ ਦਾ ਪ੍ਰੋਜੈਕਟ ਹੈਗਾ ਜਿਹੜਾ, ਉਹ ਅਰਬਾਂ ਰੁਪਿਆਂ ਦੀ ਕੋਸਟ ਹੈਗੀ। ਅੱਜ 30-40 ਕਰੋੜ ਰੁਪਏ ਏਕੜ ਤੋਂ ਘੱਟ ਦੀ ਜਗ੍ਹਾ ਨਹੀਂ, 25-25 ਕਰੋੜ ਰੁਪਏ 26 ਕਰੋੜ ਰੁਪਏ ਸਰਕਾਰ ਦਾ ਲੱਗ ਗਿਆ, 12 ਏਕੜ ਜਗ੍ਹਾ ਹੈਗੀ, ਪੈਸੇ ਨਹੀਂ ਲੱਗਦੇ। ਤੇ ਤੁਸੀਂ ਕਹਿੰਦੇ ਜੀ ਫੋਟੋਆਂ ਕੁਛ ਆਪੀਆਂ, ਇਹ ਹਸਦ ਦੀ ਅੱਗ ਵਿੱਚ ਛੱਡ ਰਹੇ ਨੇ। ਪਰ ਅੱਜ ਦੀ ਜੋ ਘਟਨਾ ਹੈਗੀ, ਮੈਂ ਸਮੁੱਚੇ ਸਿੱਖ ਪੰਥ ਪਾਸੋਂ ਇਸ ਕਰਕੇ ਮਾਫੀ ਮੰਗ ਰਿਹਾ ਵੀ ਅੱਜ ਦੇ ਇਹ ਸਾਡਾ ਪ੍ਰਬੰਧ ਸੀ, ਸਾਨੂੰ ਇਸ ਚੀਜ਼ ਦਾ ਇੱਕ ਪੈਸੇ ਦਾ ਸੋਵੇਂ ਹਿੱਸੇ ਦਾ ਵੀ ਖਿਆਲ ਨਹੀਂ ਸੀ ਵੀ ਇਹ ਜੀ ਘਟਨਾ ਕੋਈ ਇਹ ਜਿਹਾ ਭੱਦਰ ਪੁਰਸ਼ ਗੁਰਦੁਆਰੇ ਦੇ ਵਿੱਚ ਕਰ ਸਕਦਾ ਔਰ ਸੋਡੇ ਦੀਆਂ ਬੋਤਲਾਂ ਮਾਰ ਸਕਦਾ। ਕਿੰਨੇ ਕੁ ਲੋਕ ਹੈਗੇ ਸੀ? ਅਦਰਵਾਈਜ਼ ਸਾਡੇ ਕੋਲ ਪੂਰਾ ਇੰਤਜ਼ਾਮ ਹੈ, ਅਸੀਂ ਇਹ ਜੇ ਗੁੰਡਾ ਅਨਸਰ ਨੂੰ ਚੰਗੇ ਤਰੀਕੇ ਨਾਲ ਕਾਬੂ ਕਰਨ ਦੇ ਸਮਰੱਥ ਹੈਗੇ ਹਾਂ। ਮੈਂ ਅੱਜ ਸਿੱਖ ਪੰਥ ਪਾਸੋਂ ਅੱਜ ਜੋ ਉਹਨਾਂ ਨੇ ਗੁਨਾਹ ਕੀਤਾ ਹੈ, ਜੋ ਉਹਨਾਂ ਨੇ ਪਾਪ ਕੀਤਾ ਹੈ, ਗੁਰੂ ਸਾਹਿਬ ਪਾਸੋਂ ਅਲੱਗਾ ਮਾਫ਼ੀ ਮੰਗਾਂਗੇ। ਇੱਕ ਦਿਨ ਨੀਯਤ ਕੀਤਾ ਜਾਏਗਾ ਪ੍ਰਧਾਨ ਸਾਹਿਬ ਦੇ ਆਉਣ 'ਤੇ, ਜਿਸ ਦਿਨ ਅਸੀਂ ਅਰਦਾਸ ਦਿਵਸ ਔਰ ਮਾਫ਼ੀ ਮੰਗਾਂਗੇ ਗੁਰੂ ਪਾਸੋਂ। ਸਾਰੀ ਦਿੱਲੀ ਦੀਆਂ ਸੰਗਤਾਂ ਨੂੰ ਬੇਨਤੀ ਕਰਾਂਗੇ ਉੱਥੇ ਗੁਰਦੁਆਰਾ ਬਾਲਾ ਸਾਹਿਬ ਉਸ ਦਿਨ ਪਹੁੰਚਣ, ਉਹ ਅਰਦਾਸ ਦਿਵਸ ਦੇ ਰੂਪ ਦੇ ਵਿੱਚ ਉੱਥੇ ਮਨਾਇਆ ਜਾਏਗਾ। ਗੁਰੂ ਕੋਲੋਂ ਮਾਫ਼ੀ ਮੰਗੀ ਜਾਏਗੀ, ਗੁਰੂ ਹਰਕ੍ਰਿਸ਼ਨ ਸਾਹਿਬ ਕੋਲੋਂ ਮਾਫ਼ੀ ਮੰਗਾਂਗੇ, ਮਾਤਾ ਸਾਹਿਬ ਕੋਰੋਂ ਕੋਲੋਂ ਮਾਫ਼ੀ ਮੰਗਾਂਗੇ, ਮਾਤਾ ਸੁੰਦਰ ਕੌਰ ਕੋਲੋਂ ਮਾਫ਼ੀ ਮੰਗਾਂਗੇ ਵੀ ਇਹ ਸੱਚੇ ਪਾਤਸ਼ਾਹ ਇਸ ਮਾਨ ਅਸਥਾਨ 'ਤੇ ਜਿਨ੍ਹਾਂ ਇਹਨਾਂ ਭੈੜੀਆਂ ਕਰਤੂਤਾਂ ਕਰਨ ਵਾਲਿਆਂ ਨੇ ਸੋਡੇ ਦੀਆਂ ਬੋਤਲਾਂ ਅਤੇ 26 ਗੰਡਾਸੇ ਲੈ ਕੇ ਮੰਤ ਨਾਰਾਇਣੂ ਦੀ ਰੂਹ ਉਹਨਾਂ 'ਚ ਜਿਹੜੀ ਅੱਜ ਘਰ ਘਰ ਗਈ ਹੈ ਔਰ ਉਹਨਾਂ ਨੇ ਨਨਕਾਣਾ ਸਾਹਿਬ ਦਾ ਸਾਕਾ ਜਿਹੜਾ ਹੈ ਇਹ ਤਾਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਇਹਨਾਂ ਦੇ ਕੀਤੇ ਦੀ ਸਜ਼ਾ ਜਿਹੜੀ ਹੈ ਹਰ ਹਾਲਤ 'ਚ ਮਿਲੇਗੀ। ਔਰ ਸੰਗਤ ਪੂਰੀ ਤਰ੍ਹਾਂ, ਮੈਂ ਗੱਲ ਕਹਿ ਰਿਹਾ, ਪੂਰੀ ਤਰ੍ਹਾਂ ਜਾਗਰੂਕ ਹੈ ਇਹਨਾਂ ਦੇ ਇਸ ਦੁਸਾਹਸ ਦੀ, ਇਸ ਕੁਕਰਮ ਦੀ, ਆਉਣ ਵਾਲੀਆਂ ਚੋਣਾਂ ਦੇ ਵਿੱਚ ਪੂਰੀ ਤਰ੍ਹਾਂ ਇਹਨਾਂ ਦਾ ਇਹ ਕੂੜੇ ਕਰਕਟ ਦੇ ਟਰੱਕ ਖੜੇ ਕਰਨੇ ਗੁਰਦੁਆਰੇ ਦੀ ਹਦੂਦ ਦੇ ਵਿੱਚ, ਕਦੀ ਜਾ ਕੇ ਦੇਖਿਆ? ਇਹ ਮਰਵਾਏ ਦੇ ਟਰੱਕ ਖੜੇ ਹੋਣ ਕੂੜੇ ਕਰਕਟ ਦੇ, ਭੋਪਲ ਦੇ ਗੰਦੇ ਟਰੱਕ ਖੜੇ ਹੋਣ, ਇਹ ਗੁੰਡਾਗਰਦੀ ਕਰਨ? ਬਿਲਕੁਲ ਨਹੀਂ ਜਾਣ ਦਿਆਂਗੇ। ਪੂਰੀ ਤਰ੍ਹਾਂ ਇਸ ਗੁੰਡਾਗਰਦੀ ਨੂੰ ਨਕੇਲ ਪਾ ਕੇ ਰੱਖਾਂਗੇ। ਬਿਲਕੁਲ, ਅਸੀਂ ਐਕਸ਼ਨ ਪੁਲਿਸ ਦੇ ਵੱਲ ਅਸੀਂ ਕਾਨੂੰਨ ਤੌਰ ਤੇ ਦੇਖ ਰਹੇ ਹਾਂ, ਪਰ ਅਸੀਂ ਆਪਣੀ ਪੂਰੀ ਟਾਸਕ ਫੋਰਸ ਜਿਹੜੀ ਹੈ ਅਸੀਂ ਰੀਇਨਫੋਰਸ ਕਰਕੇ ਗੁਰਦੁਆਰੇ ਦੀ ਪਵਿੱਤਰਤਾ ਨੂੰ ਹਰ ਸੂਰਤ ਦੇ ਵਿੱਚ ਅਸੀਂ ਬਰਕਰਾਰ ਰੱਖਾਂਗੇ। ਕਿਸੇ ਨੂੰ ਇਜਾਜ਼ਤ ਨਹੀਂ ਦਿਆਂਗੇ ਇੱਥੇ ਕੋਈ ਕਿਸੇ ਕਿਸਮ ਦਾ ਗੁੱਡਾ ਅਰਸਾ ਲਾ ਕੇ ਅੰਦਰ ਕੋਈ ਖੜੂਦ ਮਚਾਏ, ਬਿਲਕੁਲ ਨਹੀਂ ਅਸੀਂ ਗੱਲ ਹੋਣ ਦਿਆਂਗੇ। ਥੈਂਕਸ ਜੀ।